कब
फिर बचता संग्रह है जीवन की और कोई परिभाषा नहीं। दुनिया में हर किसी मनुख को जीवन मिले है लोग कहते हैं और कि कुछ समय मिले है। जीवन समय का संग्रह है ते समा कदी रुकदा नहीं। इसलिए जीवन भी रुकदा नहीं, तुरिया जांदा है। हर हट के बाल जैसे टिंड लगता है, एक सखनी एक फेर भरीयत है, जिमें पुराने समय में हर्ट दियां खूह दियां टिंडां होंदियां सन, एक पासों तुरियां जांदियां दूजे पासे भर के तुरियां आउंदियां, पानी मुक जांदा पाठशे विच डोर के मुड़ तुर जांदियां। बस जीवन ये है। एक ख्याल करियो, बाबा कबीर जी ने आज एक बड़ी चेतना दी है। कहते हैं जीवन तो हर किसी को मिले, समा हर किसी को मिलता है, पर समय की संभाल हर कोई नहीं करता। गिनती है समा, इनू संभालना किवें, ये गल समझने वाली है। जे समा गुजर जाए रुकना तो उसने है नहीं, लंघ जाए फिर कोल की रह जाता है पछतावा। समा लंघ गया कोल पछतावा रह गया, कोई थोड़े लफ्जा में पछता लेंदा है, किसी दियां ताहां रुकदियां नहीं, अखां चो अथरू थमदे नहीं, वो भी बीते विच पछता रहा हुंदा है, गुजरे विच पछता रहा हुंदा है। बाबा कबीर जी ने अज दे इन्हां दो श्लोकां विच बड़ी खूबसूरत कहानी दा जिक्र कीता है। कहते ने हे संख तैनू भी समा मिले है, बड़ा कीमती रहमत दी निशानी कि तैनू टिकाणा ऐसे घर विच मिले है, ऐसे स्थान ते मिले है जिथे चारों तरफ देख 14 रतन खिलरे हुए ने। सागर विच तू रहना, समुंदर विच तेनू टिकाणा मिले है, ते समुंदर विच सारे पदार्थ ने, समुंदर विच
सारे पदार्थ ने अपने रस्ता तो गुरबाणी अंदर भी सतगुरु ने आख्या, भाई गुरदास जी ने भी अपनी रचना तो एक गल तस्लीम की, कहते ने जिवें सागर विच सारे समुंदर रतन ने, कीमती वस्तुआं ने, रक्षा ते कहते ने देवत्या ते रक्षा ने मिल के समुंदर नूं रिड़किया। हालांकि दोहां दा सुभाव नहीं मिलता, रक्षा दा ते सी देवत्यां दा सुभाव दा की मेल है, पर इस काम लई ओह वी मजबूर सन भी जे सागर कोलों समुंदर कोलों कुछ लैना है ते सानू मिल के ही रिड़कना पएगा। चौदह रतन निकले, बड़िया कीमती वस्तुओं प्राप्त हुई, पर ये संख जिन्हों रिड़क के कोई वस्तुओं प्राप्त कीतियां देवत्या ने, तू केड़ा खुशकिस्मत है तेनों उनके विच निवास मिले। समुद्र दे विच रहना है, मैं तेरी जिंदगी तेरे जीवन दी क्रिया तो हर हैरान हां। वरिया समुंदर विच रहण तो बाद सालां समुंदर विच मुदता समुंदर विच रहण तो बाद जदों तू बाहर निकले हो सुखनों दा सुखनों तेरे कोल एक भी रतन है नहीं सी, तेरे नाल तां सिफ चंगी। जदों सिप ने अपना मूंह खोलिया समुंदर विच उहने आख्या वेखो मेरे कोल मोती ने मैं छोटियां पर अपने अंदर कोई मोती लुका के बैठी है। पर हे संख तू एने वरे एनिया मुद्दता समुद्र विच रह के जदों बाहर निकले आ सखना, कहंदे ने रो पिया संख, कहन लगा तू मैनू कदे वेख्या नहीं, मैं हर रोज दिन चढ़दा है ते सूरज चढ़दे नाल शिव द्वारियां ठाकर द्वारियां मंदरां जिन्हां नूं रब दा घर आखदे ने, जिन्हां नूं देवतियां दा घर आखदे ने, मैं उन्हां दे दरवाजे ते तहां मार के अपने पछतावे दे अथरू रोना। पल्ले होर मेरे की दरवाजे ते संख वजदा है ना, बाबा कबीर जी ने उस गल नूं तशरीह दित्ती, जदों किसे मंदर दे दरवाजे ते शिव द्वाले दे दरवाजे ते संख वजदा है ते उनकी आवाज मैनू इउं ही दिसदी है। बाबा कबीर कहिंदे ने मैनू इउं ही नज़र पैंदा, मानो अपने जीवन दे बीते हुए समय दे पछतावे नाल ताहां मार के रो रहा है। ते इत्थे बाबा कबीर कहिंदे ने संख मैनू दिसदा है तैनू समुंदर ने अपने विच रखना ही पसंद नहीं किया, इहो जिहे
ਨੂੰ ਰੱਖ ਕੇ ਕੀ ਕਰਨਾ ਹੈ ਜਿਹੜੇ ਮੇਰੇ ਅੰਦਰ ਦੀਆਂ ਬਰਕਤਾਂ ਨੂੰ ਸ਼ਕਤੀਆਂ ਨੂੰ ਪਦਾਰਥਾਂ ਨੂੰ ਵੀ ਨਹੀਂ ਸਮਝਦਾ ਨਹੀਂ ਜਾਣਦਾ ਜਿਹਨੂੰ ਸਮੁੰਦਰ ਦੀਆਂ ਵਸਤੂਆਂ ਦੀ ਪਛਾਣ ਕੋਈ ਨਹੀਂ ਹਾਲਾਂਕਿ ਗੁਰੂ ਨੇ ਬਾਣੀ ਅੰਦਰ ਇਹੋ ਗੱਲ ਬਾਰ ਬਾਰ ਆਖੀ ਕਹਿਣ ਲੱਗੇ ਸੋਈ ਸਰਵਰ ਢੂੰਢ ਲਓ ਸੋਈ ਸਰਵਰ ਢੂੰਢ ਲਓ ਜਿੱਥੋਂ ਲੱਭੀ ਵੱਤ ਕਿੱਥੇ ਪਰ ਮਿਲੇ ਜਿੱਥੇ ਹੈ ਹੀ ਕੁਝ ਨਹੀਂ ਉੱਥੇ ਰਹਿਣ ਦਾ ਉਹਦੇ ਵਿੱਚੋਂ ਕੁਝ ਢੂੰਢਣ ਦਾ ਉਹਦੇ ਵਿੱਚੋਂ ਕੁਝ ਆਸ ਰੱਖਣਾ ਵੀ ਨਾਮੁਨਾਸਿਬ ਹੈ ਪਰ ਕਹਿੰਦੇ ਨੇ ਜੇ ਹੋਵੇ ਵੀ ਸਭ ਕੁਛ ਜਿੱਥੇ ਤੂੰ ਬੈਠਾ ਉੱਥੇ ਹੋਵੇ ਵੀ ਸਭ ਕੁਛ ਤੇ ਫਿਰ ਉਹਨੇ ਕਦੀ ਕੋਈ ਲੁਕਾ ਕੇ ਵੀ ਨਾ ਰੱਖਿਆ ਹੋਵੇ ਨਾ ਵੀ ਕਿਸੇ ਨੂੰ ਨਾ ਕੀਤੀ ਹੋਵੇ ਪੈਸਾ ਭਾਈ ਗੁਰਦਾਸ ਜੀ ਨੇ ਆਖਿਆ ਜੈਸੇ ਤੋ ਸਕਲ ਨਿਧ ਸਾਰੇ ਪ੍ਰਧਾਨ ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੇ ਸਾਰੇ ਖਜ਼ਾਨੇ ਸਮੁੰਦਰ ਵਿੱਚ ਪਰ ਕਿਹੜੀ ਅਜੀਬ ਗੱਲ ਹੈ ਸਮੁੰਦਰ ਵਿੱਚ ਸਾਰੇ ਖਜ਼ਾਨੇ ਹੋਣ ਉਹਨੇ ਲੁਕਾ ਕੇ ਵੀ ਨਾ ਰੱਖੇ ਹੋਣ ਤੈਨੂੰ ਰਹਿਸ਼ ਵੀ ਉਹਦੇ ਵਿੱਚ ਦੇਵੇ ਤੇ ਤੂੰ ਪ੍ਰਾਪਤ ਵੀ ਕੁਝ ਨਾ ਕਰੇ ਫਿਰ ਇਹੋ ਜਿਹੇ ਜੀਵ ਨੂੰ ਇਹੋ ਜੀਵ ਇਹੋ ਜਿਹੇ ਸੰਖ ਨੂੰ ਸਮੁੰਦਰ ਨੇ ਆਪਣੇ ਵਿੱਚ ਰੱਖ ਕੇ ਕੀ ਕਰਨਾ ਇਹਦਾ ਮਤਲਬ ਉਹਨੂੰ ਖਜ਼ਾਨਿਆਂ ਦੀ ਕੋਈ ਪਛਾਣ ਨਹੀਂ ਉਹਨੇ ਆਖਿਆ ਨਿਕਲ ਜਾ ਮੇਰੇ ਖਜ਼ਾਨਿਆਂ ਦੇ ਟਿਕਾਣੇ ਤੇ ਬੈਠਾ ਹੋਇਆ ਵੀ ਤੂੰ ਨਹੀਂ ਸਮਝਦਾ ਤੇਰੇ ਕੋਲ ਕੀ ਹੈ ਘਰ ਹੁੰਦੇ ਰਤਨ ਪਦਾਰਥ ਭੁੱਖੇ ਭਾਗ ਹੀ ਹਰ ਹੋਵੇ ਉਹਨੇ ਵੀ ਛੋੜ ਦਿੱਤਾ ਹੁਣ ਤਾਹਾਂ ਮਾਰਦਾ ਫਿਰਦਾ ਹੁਣ ਤਾਹਾਂ ਮਾਰਦਾ ਫਿਰਦਾ ਮੰਦਰਾਂ ਦੇ ਦਰਵਾਜ਼ਿਆਂ ਦੇ ਸਾਹਮਣੇ ਤਾਹਾਂ ਮਾਰ ਲਿਆ ਤੇ ਕਿਉਂ ਮਾਰਦਾ ਕਿ ਮੈਂ ਬਦਕਿਸਮਤ ਮੈਨੂੰ ਟਿਕਾਣਾ ਵੀ ਉਹ ਮਿਲਿਆ ਮੇਰੇ ਕੋਲੋਂ ਕੁਝ ਲੁਕਾ ਕੇ ਵੀ ਨਹੀਂ ਰੱਖਿਆ ਮੈਂ ਉਹਦੇ ਖਜ਼ਾਨਿਆਂ ਨੂੰ ਪਛਾਣ ਨਹੀਂ ਸਕਿਆ ਗੁਰੂ ਕਹਿੰਦੇ ਨੇ ਮੈਨੂੰ ਕੁਝ ਬੇਮੁੱਖ ਲੋਕ ਉਹ ਸੰਖ ਦਿਸਦੇ ਨੇ ਸਾਰੇ ਖਜ਼ਾਨੇ ਹੁੰਦੇ ਆ ਜਿਹੜੇ ਭੁੱਖੇ ਨੇ ਭਾਈ ਗੁਰਦਾਸ ਜੀ ਨੇ ਵੀ ਇੱਕ ਪੌੜੀ ਅੰਦਰ ਬੜੇ ਖੂਬਸੂਰਤ ਤਿੰਨ ਚਾਰ ਐਗਜ਼ਾਮਪਲ ਦਿੱਤੀਆਂ ਨੇ ਉਹਦੇ ਵਿੱਚ ਸੰਖ ਦਾ ਨਾਮ ਵੀ ਲਿਆ ਭਾਈ ਸਾਹਿਬ ਕਹਿੰਦੇ ਸਾਵਨ ਵਨ ਹਰਿਆਵਲੇ ਸਾਵਨ ਵਨ ਹਰਿਆਵਲੇ ਸੂਕੇ ਜਿਵਾ ਸਾਵਣ ਦਾ ਮਹੀਨਾ ਬਾਰਿਸ਼ ਪੈਂਦੀ ਵਨ ਬੂਟੇ ਹਰ ਪਾਸੇ ਹਰਾ ਭਰਾ ਵਾਤਾਵਰਨ ਹੋ ਜਾਂਦਾ ਸੁੱਕੀਆਂ ਬੂਟੀਆਂ ਘਾਹ ਦੇ ਤੀਲੇ ਵੀ ਹਰੇ ਹੋ ਜਾਂਦੇ ਨੇ ਪਰ ਭਾਈ ਸਾਹਿਬ ਕਹਿੰਦੇ ਇੱਕ ਜਿਵਾਹਾਂ ਦਾ ਬੂਟਾ ਹੈ ਉਹ ਉਹਨਾਂ ਦਿਨਾਂ ਵਿੱਚ ਸੁੱਕ ਜਾਂਦਾ ਹੈ ਸਾਵਣ ਵਨ ਹਰਿਆਵਲੇ ਸੁੱਕੇ ਜਿਵਾਹਾਂ ਅਗਲੀ ਲਾਈਨ ਵਿੱਚ ਕਹਿੰਦੇ ਨੇ ਸਭ ਕੋ ਸਰਸੈਵ ਸਰਸਾ ਵਰਸਦੇ ਜਦੋਂ ਕੋਈ ਬਾਰਿਸ਼ ਪੈਂਦੀ ਹੈ ਹਰ ਪਾਸੇ ਹਰਿਆਵਲ ਹੋ ਜਾ ਹਰ ਕੋਈ ਖੁਸ਼ ਹੁੰਦਾ ਹੈ ਪ੍ਰਸੰਨ ਹੁੰਦਾ ਹੈ ਗਰਮੀ ਦੇ ਦਿਨ ਜਾਂਦੇ ਨੇ ਗਰਮੀਆਂ ਤੋਂ ਰਾਹਤ ਮਿਲਦੀ ਹੈ ਇਸ ਲਈ ਹਰ ਕੋਈ ਵਰਸ਼ਾ ਦੀ ਰੁੱਤ ਨੂੰ ਪਸੰਦ ਕਰਦਾ ਹੈ ਬੜੀ ਰੰਗੀਲੀ ਰੁੱਤ ਮੰਨੀ ਜਾਂਦੀ ਪਰ ਭਾਈ ਸਾਹਿਬ ਕਹਿੰਦੇ ਸਾਵਣ
वन हरिया वाले सोके जवाहर सब को सरसा वर्ष दे पर झूबे जोलाहा हर जमींदार आकाश वाल देख के बदलों की उड़ीक कर रहे सी गधे लोग बदलों दारियां कटा छाइया सन उनके चाओ की खुशी की कोई हद नहीं सी बारिश पैगी मेरे खेत च हरियावल आ जाए पर जोलाहा बेचारा झूल रहा सी जे बारिश पै गई तानी सुकनी नहीं कुमार भी रो रहा सी जे बारिश पै गई तो आ वापस ठंडा रह जाए पकना नहीं सब को सरसा वर्ष दे झूरे जोलाहा सारे नु कोई जरूरी नहीं कि ओ गुण ते ओ चंगाइयां हर किसी नु नसीब हो जान अगली एग्जाम्पल दिंदे ने कहंदे ने सबना रात मिलावड़ा रात जड़ी है वो तां सब लोगां दे मिलन दा एक साधन है लोग अपना कारोबार समेट के शामां नू घर आ जांदे जिने दिन चढ़दा है ते सारे जी घर दे अपने अपने आहर तुर जांदे बच्चे स्कूल चले गए वड्डे अपने अपने कम्मां ते चले गए जदों शामां पईआं बच्चे भी घर आ गए ते वो जीव भी सारे घर आ गए इकट्ठे बैठ के प्रशाद छकिया गलबात की दुख सुख किया रात जी सी मिलन का साधन से आकाश से उड़ारियां लगाने वाले पंछी भी दिन चढ़ता है जरा दिन चढ़न की देर है अपना आलना छड़ के चोगा चुगन तुर पे पता नहीं चोगा कितों मिलता सारा दिन चोगा चुगते हैं पर जो शामा पैदा ने इन्हों भी अपना आलना चेते आ जाता है इन्हां दे मिलन दी कड़ी हुंदी है ना कभी तुसीं बागां विच जाके देखियो जदों शामां पैंदियां बाग विच किन्नी रौनक हुंदी है सवेरे सब अपने अपने आलने विचों अपने अपने चोगे लई निकल जांदे ने ते जदों शाम पैंदी रात पैंदी ਉਦੋਂ ਸਭ ਪੰਛੀ ਵਾਪਸ ਬਾਗ ਵਿੱਚ ਆ ਜਾਂਦੇ ਨੇ ਪਤਾ ਨਹੀਂ ਉਹ ਦਿਸਦਾ ਹੈ ਜਿਵੇਂ ਸ਼ਾਮਾਂ ਨੂੰ ਉਹਨਾਂ ਦੀ ਕੋਈ ਮੀਟਿੰਗ ਦਾ ਟਾਈਮ ਗਲਵਕ ਨਹੀਂ ਆਉਂਦਾ ਕੋਈ ਪਾਰਟੀ ਦਾ ਟਾਈਮ ਕਦੀ ਤੁਸੀਂ ਸ਼ਾਮਾਂ ਨੂੰ ਕਿਸੇ ਬਾਗ ਵਿੱਚ ਜਾਓ ਕਿਵੇਂ ਚਾਹ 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 ਲੱਗੀ ਪਈ ਹੈ ਹਰ ਕੋਈ ਆਪਣੀ ਗੱਲਬਾਤ ਵਿੱਚ ਮਸਤ ਹੈ ਮਿਲਣ ਦਾ ਸਮਾਂ ਸਭਨਾ ਰਾਤ ਮਿਲਾਵੜਾ ਰਾਤ ਬਣੀ ਹੈ ਸਾਰਿਆਂ ਦੇ ਮਿਲ ਬੈਠਣ ਦੀ ਪਰ ਭਾਈ ਸਾਹਿਬ ਕਹਿੰਦੇ ਨੇ ਇਹ ਰਾਤ ਜਿਹੜੀ ਸਾਰੇ ਸੰਸਾਰ ਦੀ ਮਿਲ ਬੈਠਣ ਦੀ ਇਹਦੇ ਵਿੱਚ ਕੋਈ ਬਦਕਿਸਮਤ ਜੀਵ ਐਸਾ ਵੀ ਹੈ ਜਿਹਨੂੰ ਜੇ ਪਿਛਲੇ ਦਿਨਾਂ 'ਚ ਆ ਚੁੱਕਾ ਹੈ ਇਹ ਪਿਛਲੇ ਹਫ਼ਤੇ ਕਬੀਰ ਜੀ ਦਾ ਸਲੋਕ ਜਿਹਦੇ ਵਿੱਚ ਕਬੀਰ ਜੀ ਨੇ ਆਖਿਆ ਸੀ ਕਬੀ ਚੱਕਰੀ ਜੋ ਨਿਸ ਪਿਛੜੇ ਕਿਉਂਕਿ ਪਿਛਲੇ ਹਫ਼ਤੇ ਤੋਂ ਇਸ ਕਿਸਮ ਦਾ ਹੀ ਸਬਜੈਕਟ ਤੁਰਿਆ ਹੁੰਦਾ ਕਿ ਹਰ ਇੱਕ ਖੁਸ਼ੀ ਹਰ ਇੱਕ ਨੂੰ ਨਸੀਬ ਨਹੀਂ ਹੁੰਦੀ ਕੁਝ ਬਦਕਿਸਮਤ ਲੋਕ ਵੀ ਨੇ ਜਿਹੜੇ ਜਦੋਂ ਸਾਰਾ ਸੰਸਾਰ ਨੂੰ ਖੁਸ਼ੀ ਵੰਡੀ ਜਾ ਰਹੀ ਹੁੰਦੀ ਹੈ ਉਹਨਾਂ ਦੀ ਚੋਲ ਖਾਲੀ ਹੁੰਦੀ ਹੈ ਸ਼ਿਵਾਨੀ ਲਫ਼ਜ਼ ਸਰ ਕਿ ਅੰਬਰ ਘਣਾ ਛਾਇਆ ਪਿਛਲੀ ਵਾਰ ਦੋ ਸਲੋਕੇ ਸਨ ਅੰਬਰ ਘਣਾ ਛਾਇਆ ਅੰਬਰ ਕਹਿੰਦੇ ਨੇ ਆਕਾਸ਼ ਨੂੰ ਆਕਾਸ਼ ਤੇ ਕਾਲੀਆਂ ਘਟਾਂ ਛਾ ਗਈਆਂ ਬਰਸ ਭਰੇ ਸਰ ਤਾਲ ਵਸ ਕੇ ਤਾਲ ਤੇ ਦਰਿਆ ਭਰੇ ਗਏ ਇੰਨੀ ਬਾਰਿਸ਼ ਪਈ ਪਰ ਕਹਿਣ ਲੱਗੇ ਕਿੰਨਾ ਬਦਕਿਸਮਤ ਹੈ ਚਾਤਰ ਕੋ ਅਜੇ ਵੀ ਪਾਣੀ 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 ਪੈ ਪਏ ਉਹਦੀ ਪਿਆਸ ਹੀ ਨਹੀਂ ਬੁੱਝੀ ਦਰਕ ਭਰੇ ਸਰ ਚਾਤਰਕ ਜਿਉਂ ਤਰਸਤ ਰਹੇ ਤਿਨਕੋ ਕੌਣ ਹਵਾਲ ਜਿਹੜਾ ਅਜੇ ਵੀ ਚਾਤਰਕ ਦੀ ਤਰ੍ਹਾਂ ਤਰਸਦਾ ਰਹੇ ਤੜਪਦਾ ਰਹੇ ਉਹਦੀ ਜ਼ਿੰਦਗੀ ਜਾਂ ਉਹਦੀ ਕਿਸਮਤ ਬਾਰੇ ਮੈਂ ਕੀ ਆਖਾਂ ਬਾਬਾ ਕਬੀਰ ਕਹਿੰਦੇ ਨੇ ਬਦਕਿਸਮਤ ਹੈ ਹਰ ਪਾਸੇ ਖੁਸ਼ੀ ਹੈ ਉਹ ਤਰਸਦੇ ਅਗਲੀ
अगला श्लोक आया सही चकी जो निस्विछरे आए मिले प्रभात, जो नर बिछरे राम स्यों ना दिन मिले नर। भाई साहब भाई गुरदास जी ने भी इस अपनी पौड़ी विच चौथी जिहड़ी एग्जाम्पल दित्ती इहो दित्ती, कहन लगे सभना रात मिलावड़ा, रात सारिया दे मिलन दा साधन है, पर सभना रात मिलावड़ा चगवी दोरा चकली दोराहा बन जाती है, दो राह हो जाते हैं, एक पासे चकवा उड़ता है दूजे पास चकवी उड़ती है, मेल होता नहीं, रस्ते दोहां दे वक्रे वक्रे। इनका मतलब हर सुख हर किसी की किस्मत विच नहीं होता, कई तो सुखा दे खान समुद्र विच रहिंदे होया भी शंख की तरह खाली रह जाते हैं। जिवें अगली लाइन अंदर भाई साहब ने आख्या जिथे आख्या ने चकवी दोराहा, उत्थे अगली लाइन में कहने लगे संत समुंदरों सखना रोवे दे तहां, समुंदर में गया पर आज तहां मार के रो रहा है, मैं सखना ही रह गया। जेड़े समुंदर में रहते हैं सखने रह गए तहां नहीं मारनगे रोणगे, उन्होंने पल्ले पछतावा नहीं पड़ेगा, तो पाएगा की गुरु रतन का भरिया हुआ समुंदर है, गुरु कहते गुर सागर रतन भर चढ़िया निर्मोलक रतन अपारा, ते जे कोई श्री गुरु ग्रंथ साहिब दे दरबार विच आके बैठ के परिक्रमा करके फिर रतना नूं प्राप्त ना कर सके ते भाई साहब कहिंदे ने फिर मैं की आखा, उहनूं पछताएगा, उहनूं तां जीवन बीत जाणा, जीवन ने तो रुकना नहीं। ते जे संख रोवे दे ताही है, जे संख दे संबंध विच बाबा कबीर ने एक गल आख दित्ती, रैनायर बिछोड़िया रहो रे संख मजबूर, ओ संखे दे नालो तां तू समुंदर विच ही बैठा रहंदो, लोग तैनू तेरी हालत आ तरस योग हालत ना वेखदे, ओ कहिंदा मैं करां की मैनू सिर्फ समुंदर ने रखिया ही नहीं, मैनू इहो जे बेमुख की लोड़ नहीं जिहड़ा रतना दे विच रहिंदे होया रतन की कदर ना जानदा होए, जिहड़ा बाणी पढ़दे होया बाणी की कीमत नहीं जानदा वैल्यू नहीं जानदा उहदे पढ़न दा की फायदा। कहिंदे सागर भी इह सोचदा है जिहड़ा संख मेरे विच रहिंदे होया मेरे अंदर दे गुणा दी रतना दी कीमती वस्तुओं की कदर कीमत नहीं जानता उन्हें ग्रहण ही नहीं करता उन्हें प्राप्त ही नहीं करता, यह संख नूं मैं की करना है। पर यो भी ख्याल करो सतगुरु की बाणी दे लफ्ज जड़े ने सतगुरु जड़े कहते हैं सो सिख सखा बंद है जो गुरु
ਸਤਰ ਵੀ ਕੀ ਹੈ ਗੁਰੂ ਕਹਿੰਦਾ ਮੈਂ ਉਸੇ ਨੂੰ ਸਿੱਖ ਸਮਝਣਾ ਜਿਹੜਾ ਗੁਰੂ ਦੀ ਭਾਣੇ ਵਿੱਚ ਗੁਰੂ ਦੀ ਮਰਜ਼ੀ ਵਿੱਚ ਗੁਰੂ ਦੀ ਗੱਲ ਮੰਨਣ ਵਿੱਚ ਆਵੇ ਕਾਹਦਾ ਸਿੱਖ ਜਿਹੜਾ ਗੁਰੂ ਦੀ ਗੱਲ ਹੀ ਨਹੀਂ ਮੰਨਦਾ ਪੂਰੇ ਗੁਰ ਕਾ ਹੁਕਮ ਨਾ ਮੰਨੇ ਉਹਨੂੰ ਸਿੱਖ ਥੋੜ੍ਹਾ ਆਖਿਆ ਜਾਂਦਾ ਗੁਰੂ ਕਹਿੰਦੇ ਨੇ ਉਹ ਮਾੜ ਮੁੱਖ ਹੈ ਮੇਰਾ ਫੈਸਲਾ ਨਹੀਂ ਗੁਰਬਾਣੀ ਦਾ ਪੂਰੇ ਗੁਰੂ ਕਾ ਹੁਕਮ ਨਾ ਮੰਨੇ ਉਹ ਮਨਮੁੱਖ ਅਗਿਆਨ ਮੁੱਠਾ ਵਿਖ ਮਾਇਆ ਉਹ ਤਾਂ ਮਨਮੁੱਖ ਕਿੱਡੀ ਅਜੀਬ ਗੱਲ ਹੈ ਬਾਬਾ ਕਵੀ ਰੱਖਦੇ ਨੇ ਕਹਿੰਦੇ ਨੇ ਰੈਨਾਇਰ ਨੇ ਵਿਛੋੜ ਦਿੱਤਾ ਕੱਢ ਦਿੱਤਾ ਉਹਨੇ ਆਖਿਆ ਮੈਨੂੰ ਇਹੋ ਜਿਹੇ ਸੰਖ ਦੀ ਲੋੜ ਨਹੀਂ ਆਪਣੇ ਅੰਦਰ ਰੱਖਣ ਦੀ ਜਿਹਨੂੰ ਮੇਰੇ ਅੰਦਰਲੇ ਪਦਾਰਥਾਂ ਦਾ ਹੀ ਗਿਆਨ ਨਹੀਂ ਜਿਹੜਾ ਰਤਨਾਂ ਦੀ ਪਛਾਣ ਹੀ ਨਹੀਂ ਕਰ ਸਕਿਆ ਰੈਨਾਇਰ ਵਿਛੋੜਿਆ ਰਹੋ ਰੇ ਸੰਖ ਮਜ਼ਹੂਰ ਹੁਣ ਕੀ ਹਾਲਤ ਹੈ ਕਿ ਦੇਵਲ ਦੇਵਲ ਧਾੜੀ ਦਰਵਾਜ਼ੇ ਦਰਵਾਜ਼ੇ ਤਾਂ ਮਾਰਦਾ ਹੈ ਆਪਣੇ ਬੀਤੇ ਦੇ ਪਛਤਾਵੇ ਤੇ ਦੇਵਲ ਦੇਵਲ ਧਾੜੀ ਦੇਸੈ ਉਗਵਤ ਸੂਰ ਭਾਵ ਜਦੋਂ ਸੂਰਜ ਚੜ੍ਹੇਗਾ ਦਿਨ ਚੜ੍ਹੇਗਾ ਉਗਵਤ ਸੂਰ ਤੋਂ ਭਾਵ ਸੂਰਜ ਦਾ ਉਗਤ ਉਦੇ ਹੋਣਾ ਦਿਨ ਚੜ੍ਹਣਾ ਜਦੋਂ ਦਿਨ ਚੜ੍ਹੇਗਾ ਇਹ ਦਰਵਾਜ਼ੇ ਦਰਵਾਜ਼ੇ ਤੇ ਤਾਹਾਂ ਮਾਰੇਗਾ ਦੇਵਲ ਦੇਵਲ ਤਾਕੜੀ ਦੇਸੈ ਉਗਵਤ ਸੂਰ ਕਹਿਣ ਲੱਗੀ ਮੈਂ ਇਹੋ ਹਾਲਤ ਉਸ ਮਨੁੱਖ ਦੀ ਦੇਖਣਾ ਹੁਣ ਅਗਲੀ ਪੌੜੀ ਅਗਲੇ ਸਰੂਪ ਨੂੰ ਪੜ੍ਹ ਗੁਰੂ ਕਹਿੰਦੇ ਮੈਂ ਇਸੇ ਲਈ ਮਨੁੱਖ ਨੂੰ ਇੱਕ ਆਵਾਜ਼ ਦੇਣਾ ਉਹ ਭਰਿਆ ਤੈਨੂੰ ਜੀਵਨ ਜਿਵੇਂ ਸੰਖ ਨੂੰ ਮਿਲਿਆ ਸੀ ਨਾ ਵਿੱਚ ਬੈਠਣ ਦਾ ਸਮਾਂ ਸੰਭਾਲ ਨਹੀਂ ਸਕਿਆ ਇਵੇਂ ਮਨੁੱਖ ਤੈਨੂੰ ਤੇ ਲਿਮਿਟਿਡ ਸਮਾਂ ਮਿਲਿਆ ਜੀਵਨ ਦਾ ਤੂੰ ਤਾਂ ਹੈ ਹੀ ਮ੍ਰਿਤ ਮੰਡਲ ਵਿੱਚ ਬੈਠਾ ਮ੍ਰਿਤ ਮੰਡਲ ਜਗ ਸਾਜਿਆ ਜਿਉਂ ਬਾਲੂ ਘਰ ਬਾਲ ਤੂੰ ਤਾਂ ਕਬਰ ਦੇ ਵਿੱਚ ਬੈਠਾ ਤੇ ਤੂੰ ਵੀ ਸੁੱਤਾ ਹੋਇਆ ਜੀਵਨ ਦਾ ਉਹ ਸਮਾਂ ਜਿਹੜਾ ਬੈਠਾ ਹੀ ਕਬਰ ਵਿੱਚ ਹੋਵੇ ਉਹ ਵੀ ਜੀਵਨ ਦਾ ਸਮਾਂ ਐਵੇਂ ਬਰਬਾਦ ਕਰ ਲੈ ਜਾਗੇ ਹੀ ਨਾ ਸੁੱਤਿਆ ਹੀ ਸਮਾਂ ਬਿਤਾ ਲੈ ਬਾਬਾ ਕਬੀਰ ਕਹਿਣ ਲੱਗੇ ਤੈਨੂੰ ਵੀ ਲਿਮਿਟਿਡ ਬੜਾ ਗਿਣਤੀ ਦਾ ਸਮਾਂ ਮਿਲੇ ਇੱਕ ਇੱਕ ਸਵਾਸ ਤੇਰਾ ਗਿਣਤੀ ਦਾ ਇੱਕ ਖਿਆਲ ਕਰੀ ਜਿਹੜਾ ਦੁੱਖ ਦਾ ਅਹਿਸਾਸ ਕਰਕੇ ਹੁਣ ਪਛਤਾਵੇ ਦੇ ਅਥਰੂ ਬਾਬਾ ਕਬੀਰ ਜੀ ਦੇ ਕਹਿਣ ਵਾਂਗੂ ਧਾਹਾਂ ਮਾਰ ਮਾਰ ਕੇ ਰੋ ਰੋ ਕੇ ਪਿਆ ਆਖਦਾ ਹੈ ਇੱਕ ਸੰਖ ਉਹ ਰੋਣੇ ਤੋਂ ਤੂੰ ਤਾਂ ਬਚ ਜਾ ਫਿਰ ਰੋਵੇਂਗਾ ਕੀ ਫਾਇਦਾ ਜਾਨਕਾ ਬਾਸਾ ਗੁਰਮੈਂ ਸੋ ਕਿਉਂ ਸੋਵੇ ਸੁੱਖ ਕਹਿਣ ਲੱਗੇ ਮੈਂ ਸੋਤਾ ਕਹਿ ਕਰ ਜਾਗ ਰੋਏ ਹੁਣ ਜਾਗ ਕੇ ਹੁਣੇ ਹੀ ਪਛਤਾ ਲੈ ਕੇ ਮੇਰਾ ਸਮ ਬੀਤੇ ਹੋਇਆ ਸਮਾਂ ਜਿਹੜਾ ਇੱਕ ਇੱਕ ਪਲ ਜਿਹੜਾ ਗੁਆ ਲਿਆ ਉਹ ਮੇਰੇ ਕੋਲ ਵਾਪਸ ਨਹੀਂ ਆਉਣਾ ਆਉਣ ਵਾਲਾ ਸਮਾਂ ਸੰਭਾਲ ਲੈ ਕਹਿਣ ਲੱਗੇ ਬਰਬਾਦ ਕਰਕੇ ਸਮਾਂ ਬੰਜਾ ਕੇ ਫਿਰ ਰੋ ਰਿਹਾ ਹੈ ਤੂੰ ਜਾਗ ਕੇ ਹੁਣੇ ਹੀ ਰੋ ਕਿ ਜਿਹੜਾ ਸਮਾਂ ਬੀਤ ਗਿਆ ਉਹ ਮੇਰੇ ਹੱਥ ਨਹੀਂ ਗਿਆ ਜਾਗ ਰੋਏ ਮੈਂ ਦੁੱਖ ਸੁਤਾ ਕਿਆ
ਜਾਂਦਾ ਬਾਸਾ ਗੋਰ ਮੈਂ ਤਾਂ ਮੌਤ ਦੇ ਘਰ ਵਿੱਚ ਬੈਠੇ ਸਤਗੁਰ ਬਾਣੀ ਵਿੱਚ ਬਾਰ ਬਾਰ ਕਿਉਂ ਆਖਿਆ ਕਿ ਕੰਧੀ ਉੱਤੇ ਰੁੱਖੜਾ ਕਿਚੜਕ ਬਣਨੇ ਦੇਰ ਕਿੰਨੇ ਕੁ ਦੇਰ ਭਰੋਸਾ ਰੱਖ ਸਕਣਾ ਹੈ ਕੰਧੀ ਤੇ ਭਾਵ ਦਰਿਆ ਦੇ ਕਿਨਾਰੇ ਤੇ ਰੁੱਖ ਹੋਵੇ ਤੇ ਕਿੰਨੀ ਕੁ ਦੇਰ ਉਹ ਆਪਣੇ ਆਪ ਦੀ ਤਸੱਲੀ ਨਾਲ ਆਖ ਸਕਦਾ ਕਿ ਮੈਂ ਜਿਉਂਦਾ ਰਹਾਂਗਾ ਮੌਤੇ ਦਾ ਬਣਨਾ ਇਵੇਂ ਦਿਸੇ ਜਿਉਂ ਦਰਿਆਵੇ ਢਹਾ ਜਿਵੇਂ ਦਰਿਆ ਜਿਹੜਾ ਉਹ ਕਿਨਾਰੇ ਨੂੰ ਢਹਾ ਲਾਈ ਬੈਠਾ ਹੋਵੇ ਕਿਨਾਰੇ ਨੂੰ ਆਪਣੀਆਂ ਤਰੰਗਾਂ ਨਾਲ ਆਪਣੀਆਂ ਲਹਿਰਾਂ ਨਾਲ ਹਰ ਕਦਮ ਹਰ ਪਲ ਵਿੱਚ ਵਜਾ ਰਿਹਾ ਹੋਵੇ ਉਸ ਟਾਈਮ 'ਤੇ ਉਸ ਕੰਧੀ 'ਤੇ ਉਸ ਕਿਨਾਰੇ 'ਤੇ ਖਲੋਤਾ ਹੋਇਆ ਕੋਈ ਦਰਖਤ ਮੌਤ ਯਾਦ ਨਾ ਕਰੇ ਸਮਾਂ ਵਜਾ ਰਿਹਾ ਹੋਵੇ ਅਤੇ ਬਾਬਾ ਕਬੀਰ ਕਹਿੰਦੇ ਨੇ ਮੈਨੂੰ ਇਉਂ ਹੀ ਦਿਸਦਾ ਪਿਛੜਿਆ ਹੋਇਆ ਫਿਰ ਸਾਰੀ ਜ਼ਿੰਦਗੀ ਦੇਵਲ ਦੇਵਲ ਢਾਹੜੀ ਮੰਦਰਾਂ ਦੇ ਦਰਵਾਜ਼ੇ ਸਾਹਮਣੇ ਤਾਹਾਂ ਮਾਰ ਮਾਰ ਰੋ ਕੇ ਆਪਣੇ ਪਛਤਾਵੇ ਦਾ ਇਜ਼ਹਾਰ ਕਰਨਾ ਹੈ ਮੈਂ ਕੁਝ ਗੋਆ ਬੈਠਾ ਗੁਰੂ ਕਹਿੰਦੇ ਨੇ ਇਸੇ ਤਰ੍ਹਾਂ ਉਹ ਬੇਮੁੱਖ ਗੁਰੂ ਤੋਂ ਮਨਮੁੱਖ ਬੇਮੁੱਖ ਹੋਇਆ ਸਿੱਖ ਜਿਹੜਾ ਗੁਰੂ ਦੇ ਅੰਦਰ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦੇ ਅੰਦਰ ਬੈਠੇ ਹੋਏ ਰਤਨਾਂ ਨੂੰ ਨਹੀਂ ਪਛਾਣਦਾ ਸੰਖ ਦੀ ਤਰ੍ਹਾਂ ਅੰਦਰੋਂ ਸੱਖਣਾ ਰਹਿੰਦਾ ਸੰਖ ਸਮੁੰਦਰੋਂ ਸੱਖਣਾ ਰੇਵੋ ਰੋਵੇ ਦੇ ਤਾਹਾ ਸਮੁੰਦਰ ਵਿੱਚ ਰਹਿੰਦਾ ਹੋਇਆ ਸੱਖਣਾ ਗੁਰੂ ਦਾ ਸਿੱਖ ਅਖਵਾਉਂਦਾ ਹੋਇਆ ਗੁਰੂ ਦੀ ਬਖਸ਼ੀਆਂ ਗੁਣਾਂ ਤੋਂ ਸੱਖਣਾ ਰਹਿ ਜਾਏ ਉਹਦੀ ਜ਼ਿੰਦਗੀ ਫਿਰ ਸੰਖ ਵਾਂਗੂ ਹੈ ਅਤੇ ਸੰਖ ਜਿਵੇਂ ਫਿਰ ਦਰਵਾਜ਼ੇ ਦਰਵਾਜ਼ੇ ਰੋ ਕੇ ਆਪਣੇ ਪਛਤਾਵੇ ਦੇ ਦਾ ਇਜ਼ਹਾਰ ਕਰਦਾ ਹੈ ਇਸੇ ਤਰ੍ਹਾਂ ਫਿਰ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਜੀਵਨ ਜਿਹੜਾ ਹੈ ਉਹ ਤਾਂ ਉਸੇ ਤਰ੍ਹਾਂ ਹੈ ਜਿਵੇਂ ਸਤਿਗੁਰੂ ਨੇ ਅਗਲੀ ਲਾਈਨ ਵਿੱਚ ਆਖਿਆ ਬਾਬਾ ਕਬੀਰ ਜੀ ਨੇ ਅਗਲੀ ਲਾਈਨ ਵਿੱਚ ਕਿਹਾ ਕਿ
ਜਾਗਾ ਬਾਸਾ ਗੋਰ ਮੈਂ ਸੋ ਕਿਉਂ ਸੋਵੇ ਸੋ ਮੌਤ ਇਹਦੇ ਸਿਰ 'ਤੇ ਖੜੀ ਹੈ ਮਿਰਤਾ ਸੇ ਸਿਰ ਉਪਰੇ ਪਸਵਰ ਨਹੀਂ ਬੂਝੇ ਬਾਦ ਸਾਧ ਅਹੰਕਾਰ ਮੈਂ ਮਰਨਾ ਨਹੀਂ ਸੂਝੇ ਮੌਤ ਇਸਦੇ ਸਿਰ 'ਤੇ ਹਮੇਸ਼ਾ ਖੜੀ ਹੈ ਮਨੁੱਖ ਉਹਦੀ ਪਛਾਣ ਨਹੀਂ ਨਾ ਉਹਦਾ ਸਮਾਂ ਨਿਸ਼ਚਿਤ ਕਰ ਸਕਦਾ ਇਸ ਲਈ ਜਿਹੜੀ ਚੀਜ਼ ਅਨਿਸ਼ਚਿਤ ਹੈ ਉਹਦੇ 'ਤੇ ਮਨੁੱਖ ਭਰੋਸਾ ਰੱਖੇ ਵਿਸ਼ਵਾਸ ਰੱਖੇ ਅਤੇ ਆਪਣਾ ਜੀਵਨ ਦਾ ਅਮੁੱਲ ਸਮਾਂ ਬਣਾ ਬੈਠੇ ਫਿਰ ਇਹ ਪਛਤਾਵਾ ਜਿਹੜਾ ਹੈ ਉਹ ਮਨੁੱਖ ਦੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ ਗੁਰੂ ਬਖਸ਼ਿਸ਼ ਕਰੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਚਨ ਅਤੇ ਉਹਦੇ ਅੰਦਰ ਪਏ ਹੋਏ ਰਤਨਾਂ ਦਾ ਖਜ਼ਾਨਾ ਸਿੱਖ ਦੀ ਝੋਲੀ ਪਏ ਤਾਂ ਕਿ ਜੀਵਨ ਸਤਾਰਥ ਹੋ ਜਾਏ ਕਦੇ ਵੀ ਜੀਵਨ ਬਾਰੇ ਉਹ ਇਹ ਨਾ ਆਖੇ ਨਿਰਾਰਥ ਹੋ ਗਿਆ ਸੰਖ ਦੀ ਤਰ੍ਹਾਂ ਖਾਲੀ ਰਹਿ ਗਿਆ ਗੁਰੂ ਬਖਸ਼ਿਸ਼ ਕਰੇ ਇਹਨਾਂ ਸੇਵਾ ਨਾਲ ਖਿਮਾਦਾ ਜਾ ਚੁੱਕਾ ਫਤਿਹ ਬੁਲਾਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਰਾਮ ਕਵੀ ਮਹਲਾ ਤੀਜਾ ਆਨੰਦ ਕਿਉਂ ਕਾ ਸਤਿਗੁਰ ਪ੍ਰਸਾਦ ਆਨੰਦ ਭਰਿਆ ਮੇਰੀ ਮਾਂ